ਆ ਮੋਲ ਚੈੱਕ ਕਰੋ ਜੀ ਇਹ ਤੁੰਦ ਪਈ ਤੇ ਸਾਰੀ ਰੋਡ ਤੇ ਕੋਈ ਬੰਦਾ ਨਹੀਂ ਦਿਸ ਰਿਹਾ ਠੀਕ ਹੈ ਸਾਡੇ ਮਾਰਾ ਦਾ ਟਾਈਮ ਆ ਤੇ ਉਹ ਇੱਕ ਗੱਡੀ ਵੀ ਆਉਂਦੀ ਹੈ ਸ਼ਾਇਦ ਤੁਹਾਨੂੰ ਵੀ ਦੂਰੋਂ ਦਿੱਤੀ ਹੋਵੇ ਠੀਕ ਹੈ ਇਹ ਵੇਖੋ ਤੁਹਾਡਾ ਤੇ ਜਿਹੜਾ ਮੇਰਾ ਭਰਾ ਇਸ ਟਾਈਮ ਜਿਹੜਾ ਨਾ ਆਉਂਦਾ ਨਾ ਸਕੂਟਰ ਤੇ ਉਹ ਤਾਂ ਸਕੂਟਰ ਦਾ ਹੀ ਹੁੰਦਾ ਯਾਰ ਠੀਕ ਹੈ ਗੱਡੀ ਵਾਲੇ ਤੇ ਸਰਵਾਈਵ ਕਰ ਲੈਂਦੇ ਨੇ ਭਾਵੇਂ ਮੇਰੇ ਤਰ੍ਹਾਂ ਕਿਸੇ ਨੂੰ ਘੱਟ ਨਜ਼ਰ ਆਉਂਦਾ ਹੈ ਤੇ ਜਿਹੜਾ ਕੋ ਮੇਰਾ ਭਰਾ ਸਕੂਟਰ ਤੇ ਆਉਂਦਾ ਉਹ ਜ਼ਰਾ ਇਤਿਆਦ ਨਾਲ ਆਏ ਜਾਏ ਕਰੇ ਆ ਮੈਨੂੰ ਵੀ ਜ਼ਰਾ ਐਮਰਜੈਂਸੀ ਤੱਕ ਜਾਣਾ ਪੈ ਗਿਆ ਨਹੀਂ ਤੇ ਮੈਂ ਇਸ ਟਾਈਮ ਕਿਸ ਤਰ੍ਹਾਂ ਜਿਹੜੀ ਪੈਣ ਦਾ ਟਾਈਮ ਹੈ ਤੇ ਵੇਖ ਲਓ ਇਹ ਤੇ ਕੁਝ ਨਹੀਂ ਅੱਗੇ ਜਿੱਡੀ ਰੋਡ ਦੇ ਤੂੰ ਵੀ ਜ਼ਿਆਦਾ ਟੁੰਦ ਹੋਣੀ ਹੈ ਬਾਕੀ ਕਬੜੀ ਵੇਖੋ ਕਿੰਨੀ ਹੈ ਜੀ ਕੀ ਹਾਲ ਚਾਲ ਹੈ ਠੀਕ ਹੋ ਸਾਰੇ ਰਾਜ਼ੀ ਹੋ ਹੋਰ ਕਰੀਏ ਤੇ ਸਾਰਿਆਂ ਦੀ ਮੈਮ ਜਿਹੜਾ ਨਾ ਅਚਾਨਕ ਅਚਾਨਕ ਵੇਖ ਲਓ ਵੀਰ ਤੁਹਾਡੇ ਨੂੰ ਜਿਹੜਾ ਨਾ ਸ਼ਹਿਰ ਜਾਣਾ ਪੈ ਗਿਆ ਅਤੇ ਗੱਡੀ ਤਾਂ ਜ਼ਰਾ ਧੁੰਦ 'ਚ ਮੈਨੂੰ ਕੱਟ ਨਜ਼ਰ ਆਉਂਦਾ 125 ਨੂੰ ਨੰਬਰ ਕੌਣ ਨਹੀਂ ਅਤੇ ਆਪਣੀ 70 ਖਲੋਤੀ ਹੈ ਉਹਦੇ 'ਤੇ ਚੱਲਾਂ ਅਤੇ ਬਾਕੀ ਤੁਹਾਨੂੰ ਵੀ ਬਹਾਨਾ ਕਿੰਨੀ ਕੁ ਧੁੰਦ ਛੁੰਦ ਪਈ ਹੈ ਬਾਹਰ ਅਤੇ ਜਿਹੜਾ ਕੋ ਮੇਰਾ ਭਰਾ ਰਾਤ ਨੂੰ ਧੁੰਦ 'ਤੇ ਹੀ ਸਫ਼ਰ ਕਰਦਾ ਕਿਉਂਕਿ ਅੱਗੋਂ ਧੁੰਦਾ ਛੁੰਦਾ ਦਾ ਮੌਸਮ ਹੈ ਠੀਕ ਹੈ ਜਿਹੜਾ ਕੋ ਭਰਾ ਮੇਰਾ ਕਰਦਾ ਧੁੰਦ 'ਤੇ ਸਫ਼ਰ ਉਹਦੇ ਲਈ ਸਪੈਸ਼ਲ ਹੈ ਕਿ ਯਾਰ ਉਹ ਜਿਹੜਾ ਇਹਦਾ ਆਰਾਮ ਨਾਲ ਆਇਆ ਜਾਇਆ ਕਰੇ ਕਿਉਂਕਿ ਅੱਜ ਕੱਲ੍ਹ ਹਾਦਸਾ ਬੜੇ ਹੋ ਰਹੇ ਨੇ ਧੁੰਦ ਵੀ ਵਾਫਰ ਮਿਕਦਾਰ 'ਚ ਪੈ ਰਹੀ ਹੈ ਬੜੀ ਜ਼ਿਆਦਾ ਬੰਦੇ ਤੋਂ ਬੰਦਾ ਨਹੀਂ ਦਿਸਦਾ ਅਤੇ ਇਸ ਟਾਈਮ ਮੇਰਾ ਵੀ ਜਾਣਾ ਜ਼ਰਾ ਜ਼ਰੂਰੀ ਹੈ ਉੱਤੋਂ ਮੈਂ ਹੈ ਵੀ ਇਕੱਲਾ ਕਿਸੇ ਯਾਰ ਬੇਲੀ ਨੂੰ ਨਾਲ ਲੈ ਕੇ ਨਹੀਂ ਜਾਂਦਾ ਪਿਆ ਠੀਕ ਹੈ ਅਤੇ ਬਾਕੀ ਤੁਹਾਨੂੰ ਨਾਲੋਂ ਨਾਲ ਵਾਈ ਜਾਂਦੇ ਹਾਂ ਟਾਈਮ ਦੀ ਗੱਲ ਕਰੀਏ ਅਤੇ ਟਾਈਮ ਹੋ ਗਿਆ ਰਾਤ ਦਾ 12:35 ਠੀਕ ਹੈ ਬਾਕੀ ਤੁਹਾਨੂੰ ਰੋਡ ਦੇ ਮੰਜ਼ਰ ਵੀ ਵਾਹਨਾ ਕਿ ਰੋਡ 'ਤੇ ਕੀ ਬਣੇ ਹੈ ਐ ਵੇਖੋ ਤੁਹਾਡੇ ਦਾ ਹਾਲ ਕਿਆ ਬਾਤ ਹੈ ਇਸ ਟਾਈਮ ਜਿਹੜਾ ਨਾ ਇੱਕ ਸਹੀ ਨਜ਼ਰ ਆਏਗਾ ਰੋਸ਼ਨੀ ਹੈ ਹੋਰ ਵੇਖੋ ਕੀ ਬਣੇ ਹੈ ਠੀਕ ਹੈ ਬਾਕੀ ਤੁਹਾਨੂੰ ਜਾ ਕੇ ਵੀ ਮਾਨੇ ਹਾਂ ਸ਼ਹਿਰ ਤੁਹਾਨੂੰ ਪਤਾ ਲੱਗਦਾ ਰਹੇਗਾ ਕੀ ਹਿਸਾਬ ਕਿਤਾਬ ਬਣੇ ਆ ਕੀ ਨਹੀਂ ਠੀਕ ਹੈ ਠੰਡ ਬਾਕੀ ਹੋਏ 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 ਕੁਲਫੀ ਵੀ ਜਾਂਦੀ ਹੈ ਐਂ ਤਾਂ ਸਵੇਰੇ ਯੂਨੀਵਰਸਿਟੀ ਜਾਣ 'ਤੇ ਐਵੇਂ ਨਹੀਂ ਇੰਨਾ ਬੁਰਾ ਹੁੰਦਾ ਜੋ ਇਸ ਟਾਈਮ ਹੋ ਰਿਹਾ ਅਤੇ ਬਾਕੀ ਤੰਗ ਕਰਨ ਵਾਲਿਆਂ ਨੂੰ ਵੀ ਇਸ ਟਾਈਮ ਜਿਹੜਾ ਨਾ ਟਾਈਮ ਲੱਭਦਾ ਠੀਕ ਹੈ ਵੇਖੋ 12:30 ਨੇ ਤਾਂ ਵੀਰ ਤੁਹਾਡਾ ਜਾ ਰਿਹਾ ਇੱਧਰ ਸ਼ਹਿਰ ਵੱਲ ਬਾਕੀ ਵੇਖੋ ਮਗਰੋਂ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਦੇਖੋ ਵੀ ਤੁਹਾਨੂੰ ਮਾਨਣਾ ਵੇਖੋ ਚੈੱਕ ਕਰੋ ਦੇਖੋ ਜ਼ਰਾ ਮਾਹੌਲ ਓਏ ਹੋਏ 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 ਬੱਲਾ ਬੜਾ ਸੈਕਸੀ ਮੌਸਮ ਇਹ ਜੇ ਜਵਾਈ ਵਾਲਾ ਮੌਸਮ ਤੁਸੀਂ ਤਾਂ ਘਰ ਸੁੱਤੇ ਹੋ ਨਾ ਜਸ ਵੇਖੋ ਆ ਰਹੀ ਠੰਡ ਵੀ ਕੋਈ ਨਾ ਐਡੀ ਅਤੇ ਜਿਹੜਾ ਨਾ ਮਾਹੌਲ ਵੀ ਪੂਰਾ ਬਣੇ ਹੈ ਕਿਆ ਬਾਤ ਹੈ ਇਹ ਜਿਹੜੀ ਰੋਡ ਹੈ ਆਪਣਾ ਗੁਜਰਾਲੇ ਵਾਲਾ ਬੱਲੇ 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 ਐਵੇਂ ਨਹੀਂ ਸਾਨੂੰ ਰਾਤਾਂ ਦੇ ਸ਼ਿਕਾਰੀਆਂ ਅਤੇ ਰਾਤਾਂ ਨੂੰ ਕਰਨਾ ਪੈਂਦਾ ਹੈ ਖੁੱਲ੍ਹੇ ਜੇਰ ਜੰਗਲਾਂ ਦੇ ਰਾਜ ਕਰਦੇ ਹੈ ਸੰਗਲਾਂ ਭੱਜੇ ਹੋਏ ਕੁੱਤੇ ਹੁੰਦੇ ਆ ਲੇਟ ਨਾਈਟ ਚੱਲੇ ਸਾਡਾ ਕਾਰੋਬਾਰ ਨਹੀਂ ਜਦੋਂ ਸਾਰੇ ਲੋਕ ਸੁੱਤੇ ਹੁੰਦੇ ਆ ਕਿਆ ਬਾਤ ਯਾਰ ਬੋਲਣ ਨਾਲ ਵੱਡਾ ਹੀ ਡਾਇਲੋਗ ਬੋਲ ਗਿਆ ਕਿਆ ਬਾਤ ਹੈ ਵੇਖੋ ਇੰਨਾ ਵੀ ਠੰਡ ਜਿਹੜਾ ਨਾ ਜਾਣਾ ਹਾਂਜੀ ਤਿਆਰ ਹੋ ਕੈਸੀ ਠੰਡ ਹੈ ਤੁਸੀਂ ਤਾਂ ਨਜ਼ਰ ਹੀ ਨਹੀਂ ਆ ਰਹੇ ਬਾਹਰੋਂ ਕੇ ਕੋਲ ਬਸ ਚੱਲੇ ਹਾਂ ਹੈ ਬਸ ਵੇਖ ਲਓ ਇਸੇ ਤਰ੍ਹਾਂ ਹੀ ਹੈ ਵੇਖੋ ਜਿਹੜੀ ਮੈਂ ਗੱਲ ਕਰ ਰਿਹਾ ਇੱਥੇ ਐਕਸੀਡੈਂਟ ਹੋ ਗਿਆ ਥੋੜ੍ਹੀ ਦੇਰ ਪਹਿਲੇ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨਾ ਪਿਆ ਆਉਂਦਿਆਂ ਦੇਖੋ ਪਿੱਛੇ ਰਾਸਤੇ 'ਚ ਐਕਸੀਡੈਂਟ ਹੋਇਆ ਜੀ ਤਾਂ ਮੈਂ ਤੁਹਾਨੂੰ ਜਾਣ ਤੋਂ ਪਹਿਲਾਂ ਕਿਹਾ ਜ਼ਰਾ ਇਤਿਆਦ ਕਰਿਆ ਕਰੋ ਮੇਰੇ ਭਰਾ ਸਾਰੇ ਵੇਖ ਲਓ ਮੈਂ ਹੁਣ ਜਿਹੜਾ ਨਾ ਵਾਪਸ ਨੂੰ ਜਾ ਰਿਹਾ ਅਤੇ ਇਸ ਟਾਈਮ ਸਭ ਤੋਂ ਵੱਡਾ ਸਰਵਾਈਵ ਜਿਹੜਾ ਨਾ ਕਰਨਾ ਹੁੰਦਾ ਡਾਕੂਆਂ ਤੋਂ ਸਮਝ ਰਹੇ ਹੋ ਨਾ ਕਦੀ ਕਦੀ ਡਾਕੂ ਅਸੀਂ ਆਪ ਵੀ ਬਣ ਜਾਂਦੇ ਹਾਂ ਅਤੇ ਬਾਕੀ ਇਹਨਾਂ ਤੋਂ ਵੀ ਬਚਣਾ ਹੁੰਦਾ ਲਾਜ਼ਮੀ ਇਹ ਵੀ ਇੱਕ ਸਭ ਤੋਂ ਵੱਡਾ ਮਿਸ਼ਨ ਹੈ ਅਤੇ ਬਾਕੀ ਠੰਡ ਬਹੁਤ ਹੈ ਬਾਕੀ ਹੁਣ ਘਰ ਜਾ ਰਿਹਾ ਸੋ ਜਾ ਕੇ ਬਾਕੀ ਬਾਕੀ ਦੀ ਗੱਲ ਤੁਹਾਨੂੰ ਦੱਸਦੇ ਹਾਂ ਲਓ ਜੀ ਅਤੇ ਵੀਰ ਤੁਹਾਡਾ ਖੈਰ ਕਰੀਏ ਨਾ ਘਰ ਪਹੁੰਚ ਗਿਆ ਠੀਕ ਹੈ ਅੱਲਾਹ ਦਾ ਲੱਖ ਲੱਖ ਸ਼ੁਕਰ ਹੈ ਜਿਹਨੇ ਬਚਾਏ ਹੈ ਅਤੇ ਬਚੇ ਫਿਰਨੇ ਆ ਜਿਹਦੇ ਕਰਮ ਨਾਲ ਸੋ ਕਿਵੇਂ ਲੱਗਾ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਹੈ ਅਤੇ ਜਿਹੜੀ ਮੈਂ ਗੱਲ ਆਉਂਦਿਆਂ ਕੀਤੀ ਜਾਂਦਿਆਂ ਇੱਥੋਂ ਕਿ ਆਪਣੀ ਖੈਰ ਕਰੀਏ ਨਾ ਜਾਇਆ ਕਰੋ ਆਰਾਮ ਨਾਲ ਜਾਇਆ ਕਰੋ ਕਭੀ ਨਾ ਪਹੁੰਚਣੇ ਸੇ 5 ਮਿੰਟ ਲੇਟ ਪਹੁੰਚ ਜਾਣਾ ਅੱਛਾ ਹੈ ਅਤੇ ਮੇਰਾ ਭਰਾ ਸਾਰੇ ਜ਼ਰਾ ਨਾ ਇਹਤਿਆਤ ਨਾਲ ਜਾਇਆ ਕਰੋ ਅਤੇ ਬਾਕੀ ਇਨਸ਼ਾਅੱਲਾ ਮੁਲਾਕਾਤ ਹੋਏਗੀ ਫਿਰ ਹੁਣ ਘਰੋਂ ਵੇਖਦੇ ਹਾਂ ਕੀ ਸ਼ਾਮਤ ਲੱਗਦੀ ਹੈ ਆਪਣੀ ਅਤੇ ਲਾਈਕ ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ ਠੀਕ ਹੈ ਥੈਂਕ ਯੂ